बह गया बचा हो गया फिर नहीं उधर तो रोकना ਇਹਦਾ ਆਪਾਂ ਚੱਕ ਵੀ ਨਹੀਂ ਹੋਣਾ ਜੇ ਆਪਾਂ ਕਹੀਏ ਚੱਕ ਕੇ ਚਾੜ ਹੋ ਜੂ ब्रेक ना मम्मा मम्मी तो ब्रेक हो रही है वीडियो पता नहीं वो खड़े है कि नहीं वीडियो ਉੱਥੇ ਦੀ ਬਣੀ ਜਾਂਦੀ ਵਾਹ ਭਾਈ ਅੱਧਾ ਕਰਨਾ ਇੱਧਰਲੀ ਚੀਜ਼ ਘੱਟ ਲਿਆ ਇੱਧਰੋਂ ਜ਼ਿਆਦਾ ਕਿੱਦਾਂ ਇੱਧਰਲੀ ਜਿਹੜੀ ਚੀਜ਼ ਆ ਉਹ ਘੱਟ ਹੋਣੀ ਚਾਹੀਦੀ ਆ ਉਧਰੋਂ ਜ਼ਿਆਦਾ ਲਿਆ ਉਧਰ ਹਨੇਰਾ ਜ਼ਿਆਦਾ ਹੋਣਾ ਨਾ ਫਿਰ ਪਤਾ ਨਹੀਂ ਲੱਗਣਾ ਚੱਲ ਤੂੰ ਇੱਧਰ ਦੇਖੀ ਵੀਡੀਓ ਦੇ ਕਲਰ ਦੇਖੀ ਚੱਲ ਠੀਕ ਹੈ ओके रिपोर्ट आ चाल वीडियो तो काके लिया इतना का फर्क पै गया भाई यार तेरी भी नाती खड़ा रहे लागे लिया लागे फुट लागे लिया थोड़ा जिहा होर ठीक है ओके आ कौन है एक मिनट बस ठीक है ਤਾਂ ਚੜ ਜਾਣਾ ਬਸ ਅਗਲਾ ਚੜਾ ਦਿੰਦੇ ਅਗਲੇ ਦੀ ਮੇਨ ਅਗਲਾ ਚੜਾਤਾ ਨਾ ਪਿੱਛੋਂ ਤਾਂ ਐਂ ਚੱਕ ਕੇ ਬਤਾ ਚੜਾਇਆ ਨਾ ਚੱਕ ਕੇ ਉਹ ਵੀ ਥੱਲੇ ਉਹ ਲੱਗੀ ਜਾਣੀ ਇਹਨੇ ਖਾਣਾ ਬਾਈ ਸੇ ਤੂੰ ਆਇਆ ਚਲਾ ਕੇ ਚਾੜ ਦਿੰਦੇ ਆ ਆਹ ਜ਼ੋਰ ਨਾਲ
रख दवा एक मिनट होना तू ਇੱਥੇ ਡਬਲ ਸਟੈਂਡ ਲਾ ਲੈਣੇ ਇਹਨੂੰ ਵੱਡਾ ਸਟੈਂਡ ਲਾ ਦੋ ਬਸ ਪਹਿਲੀ ਵਾਰੀ ਧੋਖਾ ਦਿੱਤਾ ਇਹਨੇ ਨਾ ਸਹੀ ਗੱਲ ਇਹ ਤਾਂ ਇਹ ਨਹੀਂ ਉਹ ਵੀ ਸੁੱਤਾ 2-3 ਘੰਟਿਆਂ ਦੇ ਕਿੰਨੇ ਘੰਟੇ 2-3 6 ਵਜੇ ਦੇ ਮਾਮਾ ਬੈਠੇ ਇੱਥੇ ਟਾਈਮ ਦੇ 8:30 ਉਹੀ ਫਿਰ 2-3 ਹੋ ਗਏ ਹੋ ਜਾਂਦਾ ਭਾਜੀ ਕਈ ਵਾਰ ਹੋ ਜਾਂਦਾ ਭਾਜੀ ਮਸ਼ੀਨਰੀ ਆ ਇਹਨੇ ਦਾ ਇਹਨੂੰ ਹੁਣ ਕੀ ਕਹਿ ਸਕਦੇ ਆਪਾਂ ਬਾਕੀ ਇਹਨਾਂ ਤੁਹਾਡਾ ਨੰਬਰ ਸੀਗਾ ਪਾਪਾ ਕੋ ਹੋ ਗਿਆ ਕੰਮ ਅੱਗੋਂ ਕਿਸੇ ਬੰਦੇ ਨੇ ਦਿੱਤਾ ਭਾਈ ਹੈ ਅੱਗੋਂ ਕੋਈ ਮੁੰਡਾ ਸੀ ਅੱਛਾ ਉਹਨਾਂ ਲਿੰਕ ਹੋਇਆ ਉਹਨਾਂ ਨੇ ਅੱਛਾ ਅੱਛਾ ਓਕੇ ਮੈਂ ਭਾਈ ਘਰ ਨੂੰ ਸਾਫ਼ ਕਰਨ ਲਿਆ ਸੀ ਅੱਛਾ ਜੀ ਤੇ ਫਿਰ ਮੈਂ ਕਹਿੰਦਾ ਇਦਾਂ ਤਾਂ ਗੱਲਬਾਤ ਆ ਓਏ ਅਸੀਂ ਭਾਜੀ ਉਹ ਆਪਣਾ ਮੈਨੂੰ ਭਾਈ ਪਹਿਲਾਂ ਕਲੀਅਰ ਨਹੀਂ ਸੀ ਹੈਗਾ ਕਿ ਸਰ ਕੀ ਕਹਿੰਦੇ ਅੱਛਾ ਮਾਲ ਫਿਰ ਉਹਨੇ ਜੇ ਦੱਸਿਆ ਨਾ ਮੇਰਾ ਬੇਟਾ ਖੋਲ ਦਿੰਦਾ ਬੋਲਿਆ ਮੈਂ ਕੋਈ ਗੱਲ ਨਹੀਂ ਆਹ ਦੇ ਫਾਇਦਾ ਦੇ ਕਿੰਨਾ ਆ ਜਿਹੜੇ ਦਾ ਲਵਾਇਆ ਮੈਂ ਆਹ ਬਿੰਗਾ ਹੋਇਆ ਪਿਆ ਪੂਰਾ ਪਾਰਕਿੰਗ ਲਾ ਲਾ ਕੇ ਜਾਣਾ ਹੁੰਦਾ ਲਾਈਟ ਕਦੋਂ ਦੀ ਟੁੱਟੀ ਹੋਣੀ ਸੀ ਸਹੀ ਗੱਲ ਆਹ ਟੁੱਟ ਗਿਆ ਹੋਇਆ ਉਹਦੇ ਆਹ ਵਾਲਾ ਆ ਸਟੀਲ ਜਿਹੜਾ ਨਾ ਆਹ ਦੇਖ ਆ ਟੁੱਟ ਗਿਆ ਹੋਇਆ ਪੂਰਾ ਇਹ ਬੰਨਿਆ ਦੇ ਕਿਸ ਤਰੀਕੇ ਨਾਲ ਮੈਂ ਆ ਗਿਆ ਭਾਜੀ ਲੈ ਜਾਣਾ ਹੀ ਨਹੀਂ ਕਿਤੇ ਮਾੜੀ ਗੱਡੀ ਆ ਜਾਏਗਾ ਨਾ ਨਾਲਾ ਫੇਰ ਬੰਦ ਮੈਂ ਅੱਗੋਂ ਵੀ ਚਾੜ ਜੋ ਗੱਡੀ YouTube ਦੇ ਉੱਤੇ ਲੱਦਿਆ ਆਹੋ ਨਹੀਂ ਨਹੀਂ ਆ ਆਇਆ ਨਾ ਆ ਨੰਬਰ ਲਾਣ ਨੇ ਤੁਹਾਡਾ ਚਲਿਏ ਸਾਹਿਬ ਚਲੋ ਚਲੋ ਭਾਜੀ ਮੋਟੋ ਵਲੌਗ ਓਏ ਉਹ ਤਾਰ ਤੇ ਵੱਜ ਕੇ ਆ ਗਈ ਥੱਲੇ ਫੋਟੋ ਖਿੱਚਣੀ ਨਾ ਤਾਂ ਜਾਂਦੀ ਆ ਇੱਥੇ ਖੜੀ ਠੀਕ ਆ ਨਹੀਂ ਡਰੀ